पिछले दिन ही जो ज्ञानी हरप्रीत सिंह ने बयान दिता है कि साड़ी जमीन साड़ी जवानी खत्म होने वाल वध रही है उसके बारे तो की कहना वड्डी गल है कि जथेदार साहब जो बयान देंगे उन्होंने फॉलोअप करते हैं जी जथेदार साहब ने गल की है किरत करन दी उन्होंने क्या है कि तुम उत्थे जाके काम करना पैंदा इत्थे तुसीं बहुत जमीना के मालक हो मैं लगता कि जथेदार साहब न जो किरत करन का सिद्धांत है वह रखना चाहिए ध्यान क्योंकि जरा किरत करना कोई माड़ा नहीं भावे इतने करना कि उत्थे करना जो जाके किरत करते मेहनत नहीं देना चाहिए सबको पता लगे कि श्रोमणी गुरुद्वारा प्रबंधक के बहुत जिम्मेवार वे बंदे जिहड़े राजनीतिक बहुत वड्डियां पावर से काम कर रहे हैं वह भी बाहर अपने पी आर अपलाई कर रहे हैं तो उस वक्त तुम नौजवानों को कहना कि तुम इतने रहो ना जाओ भावें ये कह रहे हो भावें अमृतपाल कह रहे हो पर जिस तरह मुख्यमंत्री भगवंत मान ने बयान दिता सी कि अंग्रेज इतने नौकरियां करना होंगे साडे नौजवानों को विदेश नहीं जाना पेगा सत्त अठ महीने हो गए सरकार नूं लगता कि उस पासे नूं कुछ कदम उठाए ने सरकार ने नहीं जी बिल्कुल ही हाले तक देखो इहदा तां तुसीं जे देखो अज तुसीं पासपोर्ट बनाउणा आ इह तुहानूं किन्ने महीने वेट करनी पैंदी आ 1 साल दा कहिंदे हन जदों स्टेटमेंट दित्ते सी उदों तुहाडा महीने च नंबर आ जांदा सी ते हुण जे 8 महीने जां साल वेट करना पैंदा ते इहदा मतलब तुहाडे उत्थे कित्ती वध गई आ सारे दर्शकों का मैं दर्शन सिंह कुकर स्वागत करदा गल असी करांगे श्री अकाल तख्त साहब के जथेदार सिंह साहब भाई हरप्रीत सिंह वालों जो फतेहगढ़ साहब की धरती से बयान दिता गया उसनू लैके काफ़ी गंभीरता वाला बयान है समुचे पंजाबियों नू सोचण दी लोड़ है कि साडा पंजाब किहड़े पासे जा रहा है साडे नाल ने डॉक्टर खुशाल सिंह इन्हां नाल गल करदे आ कि उस बयान नू किस तरह लैना चाहिए खुशाल जी स्वागत है तुहाडा धन्यवाद पिछले दिन ही जो ज्ञानी हरप्रीत सिंह ने बयान दिता है कि साड़ी जमीन साड़ी जवानी खत्म होने वाल वध रही है उसके बारे तो की कहना है दर्शन सिंह जी जिहड़ा बयान जथेदार साहब का आया आ पहली गल तो यह स्वागतयोग है क्योंकि इन्हें अपने आप को जिहड़े संसार भर के सिख रहिंदे आ जदों असी साहिबजादियां का एक नौजवान दे विच मनाया जा रहा वड्डे पद्धर ते जोड़ मेला जां सभा हुंदी है उस वक्त बयान देने दा बहुत अर्थ ने दूसरा जिहड़ा बयान च उन्होंने मुद्दे उठाए ने भावें प्रवास का आ भावें नशियां का आ भावें इतों जिहड़ा किरत दे रुजगार नालों टुटण दा आ ये सारे मुद्दे अपने आप से बड़ी गंभीरता मंग करते हैं और साडे संवेदनशील भी है क्योंकि असी जिस फैक्टर नाल जूझ रहे हैं पंजाब दे विच अज जिहड़ा पंजाब दे विच जिहड़ा हालात ने वो इस तरह ने कि 1.5 लाख बच्चा साडा हर जिहड़ा आ हर साल इतों जा रहा आ 26 लाख साडियां फैमिलियां टोटल है तो उहदे विचों पिछले 10 साल का जिहड़ा साडे कोल अंकड़ा आ इह इस तरह चल रहा हैगा आ कि आने वाले 10 सालों के जिहड़ा पंजाब के काफ़ी घर ने जिथे कोई नौजवान नहीं रहेगा तो जंदे लगन के आसार जिहड़े बने हुए ने यह ठीक हैगे आ जथेदार साहब का जिथे बयान देन का हैगा आ असी उन्होंने गंभीरता नाल उन्होंने चिंता के नाल उन्होंने चिंतन के नाल तो सहमत हैगे आ लेकिन जथेदार साहब बड़े गंभीर मुद्दों पर वार वार जिहड़े आ ਉਹ ਬਿਆਨ ਦਿੰਦੇ ਰਹਿੰਦੇ ਆ ਉਹਨਾਂ ਦੇ ਅਸੀਂ ਬਿਆਨ ਜੇ ਕਰਤਾਰਪੁਰ ਦੇ ਲਾਂਘੇ ਤੋਂ ਲੈ ਕੇ ਤੇ ਹੁਣ ਤੱਕ ਦੇਖ ਲਈਏ ਉਹ ਕਈ ਕਿਸਮ ਦੇ ਬਿਆਨ ਉਹਨਾਂ ਨੇ ਦਿੱਤੇ ਆ ਭਾਵੇਂ ਉਹ ਪਿਛਲੇ ਦਿਨਾਂ 'ਚ ਸਿੱਖਾਂ ਨੂੰ ਹਥਿਆਰ ਰੱਖਣ ਦਾ ਮਸਲਾ ਹੋਵੇ ਲਾਇਸੈਂਸੀ ਹਥਿਆਰ ਰੱਖਣ ਦਾ ਮਸਲਾ ਸੀ ਸਾਡੀ ਘੱਟ ਰਹੀ ਆਬਾਦੀ ਨੂੰ ਬੱਚੇ ਵੱਧ ਪੈਦਾ ਕਰਨ ਦਾ ਸੀਗਾ ਬਹੁਤ ਸਾਰੇ ਜਿਹੜੇ ਉਹਨਾਂ ਦੇ ਬਿਆਨ ਆ ਕਈ ਵਾਰੀ ਜਿਹੜੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਈ ਸਵਾਲ ਵੀ ਖੜੇ ਹੋ ਜਾਂਦੇ ਆ ਵੱਡੀ ਗੱਲ ਹੈ ਕਿ ਜਥੇਦਾਰ ਸਾਹਿਬ ਜਿਹੜੇ ਬਿਆਨ ਦਿੰਦੇ ਆ ਉਹਨਾਂ ਦੇ ਫਾਲੋਅਪ ਕਰਦੇ ਆ ਓਕੇ ਕਦੀ ਉਹਨਾਂ ਨੇ ਇਹ ਦੇਖਿਆ ਕਿ ਜਿਹੜਾ ਮੈਂ ਬਿਆਨ ਦਿੱਤਾ ਹੈ ਉਹਦਾ ਕਿੰਨਾ ਕੁ ਸਮਾਜ ਉੱਤੇ ਅਸਰ ਹੋਇਆ ਆ ਮੈਂ ਕਹਾਂ ਕਿ ਬਾਹਰ ਬਾਕੀ ਸਮਾਜ ਆ ਜਿਹੜਾ ਬਾਹਰ ਉਹਦੇ ਪਤਾ ਨਹੀਂ ਉਹਨੇ ਮੰਨਣਾ ਹੈ ਕਿ ਨਹੀਂ ਮੰਨਣਾ ਜਿਹਦੇ ਉਹ ਜਿਨ੍ਹਾਂ ਵੱਲੋਂ ਨਿਯੁਕਤ ਕੀਤੇ ਹੋਏ ਆ ਜਿਨ ਉਹ ਸਾਰਾ ਸਿਸਟਮ ਹੈ ਉਹਦੇ ਵਿੱਚ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਦਾਅਵਾ ਕਰਦੇ ਆ ਕਿ ਜੋ ਵੀ ਸਾਡੇ ਵਾਸਤੇ ਸੁਪਰੀਮ ਹੈ ਜਥੇਦਾਰ ਅਕਾਲ ਤਖ਼ਤ ਸਾਹਿਬ ਜੋ ਬਿਆਨ ਦਿੰਦੇ ਆ ਉਹ ਅੰਤਮ ਸਾਡੇ ਵਾਸਤੇ ਹੈਗੀ ਆ ਅਦਾਲਤ ਪਰ ਖਾਲ ਜੀ ਇੱਥੇ ਤੱਕ ਆਪਾਂ ਬਾਅਦ 'ਚ ਜਾਵਾਂਗੇ ਇਸ ਚਰਚਾ 'ਤੇ ਪਰ ਜ਼ਮੀਨ ਵਾਲੇ ਮੁੱਦੇ 'ਤੇ ਆਪਾਂ ਆ ਜਾਈਏ ਉਹ ਕਹਿ ਰਹੇ ਨੇ ਕਿ ਜੇਕਰ ਇੱਦਾਂ ਹੀ ਨੌਜਵਾਨ ਬਾਹਰ ਜਾਂਦੇ ਰਹੇ ਸਾਡੀਆਂ ਜ਼ਮੀਨਾਂ 'ਤੇ ਯੂਪੀ ਬਿਹਾਰ ਵਾਲੇ ਲੋਕ ਖੇਤੀ ਕਰਨਗੇ ਜ਼ਮੀਨਾਂ ਦੇ ਮਾਲਕ ਹੋਣਗੇ ਪੰਜਾਬ ਦੇ ਮਾਲਕ ਬਣ ਜਾਣਗੇ ਇਹ ਕਿੱਥੋਂ ਕੁ ਤੱਕ ਜਿਹੜੀ ਆ ਗੱਲ ਸੱਚ ਹੈ ਜਿੱਥੋਂ ਤੱਕ ਹੈ ਸਿੱਖੀ ਦੇ ਵਿੱਚ ਦੇਖੋ ਇੱਕ ਹੈਗਾ ਸਾਡਾ ਸਮਾਜ ਜਿਹੜਾ ਸੱਭਿਆਚਾਰਕ ਇਸ਼ੂ ਉਹਦੇ ਵਿੱਚ ਸਾਡੇ ਚਿੰਤਾ ਹੋ ਸਕਦੀ ਹੈ ਪਰੰਤੂ ਜਿਹੜਾ ਗੁਰਬਾਣੀ ਦਾ ਸਿਧਾਂਤ ਹੈ ਉਹ ਕਿਸੇ ਬਿਹਾਰ ਜਾਂ ਉੱਤਰ ਪ੍ਰਦੇਸ਼ ਵਾਲੇ ਨਾਲ ਕੋਈ ਈਰਖਾ ਨਹੀਂ ਕਰਦਾ ਗੁਰੂ ਸਾਹਿਬ ਜੀ ਆਪ ਮੈਂ ਜਨਮ ਜਿਹਾ ਬਿਹਾਰ 'ਚ ਹੋਇਆ ਆ
ਤੇ ਕੋਈ ਵੀ ਸਿੱਖ ਜਿਹੜਾ ਗੁਰੂ ਨਾਨਕ ਸਾਹਿਬ ਦਾ ਕਿਤੋਂ ਬਣ ਜਾਂਦਾ ਆ ਕੇ ਜਾਂ ਇਸ ਧਰਤੀ ਤੇ ਹੁਣ ਦੂਸਰਾ ਹੈਗਾ ਦਰਸ਼ਨ ਨਾਲੇ ਆਪਾਂ ਨੂੰ ਨਾਲੇ ਆਪਾਂ ਨੂੰ ਇਹ ਗੱਲ ਵੈਸੀ ਨਹੀਂ ਕਰਨੀ ਚਾਹੀਦੀ ਆਪਣੇ ਮੁੰਡੇ ਜਦੋਂ ਕੈਨੇਡਾ ਅਮਰੀਕਾ ਜਾ ਕੇ ਜਦੋਂ ਤੁਸੀਂ ਕੈਨੇਡਾ ਜਾ ਕੇ ਐਮਪੀ ਬਣ ਰਹੇ ਹੋ ਮਿਨਿਸਟਰ ਬਣ ਰਹੇ ਹੋ ਉੱਥੇ ਵੱਡੇ ਵੱਡੇ ਅਹੁਦੇ ਕਰ ਰਹੇ ਹੋ 2% ਆਬਾਦੀ ਸਾਡੀ 2.5% ਭਾਰਤ ਵਿੱਚ ਹੈ ਤੇ 2.5% ਹੀ ਤੁਹਾਡੀ ਜਿਹੜੀ ਆਬਾਦੀ ਆ ਉਹ ਕੈਨੇਡਾ ਦੇ ਵਿੱਚ ਇਸ ਟਾਈਮ ਹੈ ਤੇ ਉਹ ਇਸ ਕਰਕੇ ਆਬਾਦੀ ਦੇ ਪੱਖੋਂ ਵੀ ਇਹ ਗੱਲ ਆ ਜਿਹੜੇ ਸਿਧਾਂਤਕ ਵੀ ਇਹ ਸਿਧਾਂਤ ਤੌਰ ਤੇ ਇਸ ਗੱਲ ਨੂੰ ਕਰ ਨਹੀਂ ਸਕਦੇ ਜਿਹੜੀ ਦਸਦਾਰ ਸਾਹਿਬ ਨੇ ਉਹਦੇ 'ਚ ਗੱਲ ਕੀਤੀ ਹੈ ਕਿਰਤ ਕਰਨ ਦੀ ਉਹਨਾਂ ਨੂੰ ਕਿਹਾ ਆ ਕਿ ਤੁਹਾਨੂੰ ਉੱਥੇ ਜਾ ਕੇ ਕੰਮ ਕਰਨਾ ਪੈਂਦਾ ਇੱਥੇ ਤੁਸੀਂ ਬਹੁਤ ਜ਼ਮੀਨਾਂ ਦੇ ਮਾਲਕ ਹੋ ਮੈਨੂੰ ਲੱਗਦਾ ਕਿ ਦਸਦਾਰ ਸਾਹਿਬ ਨੂੰ ਜਿਹੜਾ ਸਾਡਾ ਕਿਰਤ ਕਰਨ ਦਾ ਸਿਧਾਂਤ ਹੈ ਉਹਦਾ ਰੱਖਣਾ ਚਾਹੀਦਾ ਧਿਆਨ ਕਿਉਂਕਿ ਜਿਹੜਾ ਕਿਰਤ ਕਰਨਾ ਕੋਈ ਮਾੜਾ ਨਹੀਂ ਭਾਵੇਂ ਇੱਥੇ ਕਰਦੇ ਕਿ ਉੱਥੇ ਕਰਨਾ ਜੇ ਜਾ ਕੇ ਕਿਰਤ ਕਰਦੇ ਇਹਦੇ 'ਚ ਮਿਹਣਾ ਨਹੀਂ ਦੇਣਾ ਚਾਹੀਦਾ ਉਹਨਾਂ ਨੂੰ ਕੰਮ ਕਰਨਾ ਕੰਮ ਕਰਨਾ ਤਾਂ ਸਾਡਾ ਧਰਮ ਹੈ ਕਰਨਾ ਚਾਹੀਦਾ ਆ ਹੁਣ ਗੱਲ ਇਹ ਹੈ ਕਿ ਵੱਡੀ ਗੱਲ ਹੈ ਕਿ ਜਿਹੜੀਆਂ ਇੱਥੇ ਜ਼ਮੀਨਾਂ ਜਿਹੜੀਆਂ ਖਾਲੀ ਹੋ ਜਾਣੀਆਂ ਨੇ ਦੁਨੀਆਂ ਦੇ ਉੱਤੇ ਦਰਸ਼ਨ ਸਿੰਘ ਜੀ ਇਹ ਜਿਹੜਾ ਅਸੂਲ ਹੈ ਕਦੀ ਦੁਨੀਆਂ 'ਤੇ ਖਲਾਅ ਨਹੀਂ ਰਹਿੰਦਾ ਬਿਲਕੁਲ ਖਲਾਅ 'ਚ ਭਰਨਾ ਜਦੋਂ ਤੁਸੀਂ ਸਪੇਸ ਖਾਲੀ ਕਰਨੀ ਉਹ ਆ ਕੇ ਕਿਸੇ ਨੇ ਭਰਨੀ ਹੈ ਪਰ ਪੰਜਾਬ ਦੇ ਵਿੱਚ ਇੱਕ ਜਿਹੜਾ ਪੋਜ਼ਿਟਿਵ ਹੈ ਬਾਕੀ ਸਾਰੇ ਪ੍ਰਾਂਤਾਂ ਨਾਲੋਂ ਬਾਕੀ ਧਰਤੀ ਨਾਲੋਂ ਇਹ ਪੋਜ਼ਿਟਿਵ ਹੈ ਕਿ ਜਦੋਂ ਕੋਈ ਬੰਦਾ ਇਹਨਾਂ ਨੂੰ ਇਹ ਸੁਪਨਾ ਦਿਖਾਊਗਾ ਕਿ ਪੰਜਾਬ ਦੇ ਵਿੱਚ ਤੁਹਾਡੀ ਬਿਹਤਰੀ ਵਾਸਤੇ ਕੰਮ ਹੋ ਰਿਹਾ ਆ ਜਾਂ ਤੁਸੀਂ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਨਾ ਆ ਤਾਂ ਸਾਡੇ ਲੋਕ ਦਰਸ਼ਨ ਸਿੰਘ ਜੀ ਜਿਹੜਾ ਪ੍ਰਵਾਸ ਹੈ ਨਾ ਇਹਦਾ ਇਤਿਹਾਸ ਬੜਾ ਪੁਰਾਣਾ ਅੱਛਾ ਜੀ ਗੁਰੂ ਸਾਹਿਬ ਜੀ ਨੇ ਆਪ ਸਿੱਖਾਂ ਦੀ ਡਿਊਟੀ ਲਾਈ ਕਿ ਤੁਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਘੋੜਿਆਂ ਦਾ ਵਪਾਰ ਕਰੋ ਕਿਉਂਕਿ ਸਿੱਖ ਕਿਸੇ ਧਰਤੀ ਨਾਲ ਨਹੀਂ ਬੱਝਾ ਹੋਇਆ ਉਹ ਜਿਹੜਾ ਧਰਤੀ ਨੂੰ ਇਹ ਸੁਖਮਨੀ ਸਾਹਿਬ ਚਾਹੁੰਦਾ ਜਿਹੜਾ ਧਰਤੀ ਨਾਲ ਪਿਆਰ ਤਾਂ ਗਧੇ ਦਾ ਵੀ ਹੈਗਾ ਆ ਉਹ ਗਧੇ ਵਾਲਾ ਪਿਆਰ ਸਾਡਾ ਪਿਆਰ ਨਹੀਂ ਹੈਗਾ ਅਸੀਂ ਜਿਹੜਾ ਸਿਧਾਂਤ ਮੁਤਾਬਕ ਅਸੀਂ ਦੇਖੋ ਧਰਤੀ ਤਾਂ ਸਾਡੀ ਪਾਕਿਸਤਾਨ ਸੀ ਨਨਕਾਣਾ ਸਾਹਿਬ ਸੀ ਤੁਸੀਂ ਇੱਥੇ ਕਿਉਂ ਆਏ ਛੱਡ ਕੇ ਰਿਫਿਊਜੀ ਬਣ ਕੇ ਕਿਉਂ ਆਏ ਕਿਉਂਕਿ ਸਿਧਾਂਤ ਤੁਹਾਨੂੰ ਲੱਗਦਾ ਸੀ ਕਿ ਧਰਮ ਦੀ ਪਾਲਣਾ ਇੱਥੇ ਹੋ ਸਕਦੀ ਉੱਥੇ ਨਹੀਂ ਹੋ ਸਕਦੀ ਇਸ ਕਰਕੇ ਤੁਸੀਂ ਆਪਣੇ ਜਿਹੜੇ ਜਾਨਾਂ ਤੋਂ ਪਿਆਰੇ ਸਥਾਨ ਛੱਡ ਕੇ ਇੱਥੇ ਆਏ ਧਰਤੀ ਵਾਲੀ ਗੱਲ ਬਾਅਦ ਸੈਕੰਡਰੀ ਹੈਗੀ ਆ ਸੋ ਜਿਹੜਾ ਪ੍ਰਵਾਸ ਹੁਣ ਮਸਲਾ ਇਹ ਹੋ ਗਿਆ ਕਿ ਜਿੱਡੀ ਵੱਡੀ ਗਿਣਤੀ 'ਚ ਹੁਣ ਪ੍ਰਵਾਸ ਹੋ ਰਿਹਾ ਆ ਹੁਣ ਪ੍ਰਵਾਸ ਤੁਹਾਡੀ ਰੋਜ਼ੀ ਜਿਹੜੀ ਰੋਜ਼ੀ ਰੋਟੀ ਹੈ ਜਾਂ ਜਿਹੜਾ ਰੁਜ਼ਗਾਰ ਹੈ ਉਹਦੇ ਬੇਸ ਨਹੀਂ ਹੋ ਰਿਹਾ ਜੇ ਹੋਰ ਵੱਡੇ ਰੀਜ਼ਨ ਨੇ ਹਰੇਕ ਬੰਦੇ ਦਾ ਇਹ ਅਧਿਕਾਰ ਹੈ ਕਿ ਸਨਮਾਨ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਬਿਲਕੁਲ ਸੰਨ 84 ਤੋਂ ਬਾਅਦ ਜਿਹੜਾ ਸਿੱਖਾਂ ਦੇ ਸਿੱਖ ਸਮਾਜ ਵਿੱਚ ਮੈਸੇਜ ਗਿਆ ਖਾਸ ਕਰਕੇ ਜਿਹੜੇ ਨੌਜਵਾਨ ਆ ਉਹਨਾਂ ਦੇ ਵਿੱਚ ਕਿ ਇੱਥੋਂ ਦੀ ਨਿਆਂਪਾਲਿਕਾ ਇੱਥੋਂ ਦਾ ਸਿਸਟਮ ਹੈ ਜਿਹੜਾ ਪ੍ਰਸ਼ਾਸਨ ਹੈ ਉਹ ਉਹਨਾਂ ਨੂੰ ਮੌਕੇ ਰੁਜ਼ਗਾਰ ਦੇ ਬਰਾਬਰ ਨਹੀਂ ਦਿੰਦਾ ਇਸ ਕਰਕੇ ਉਹਨਾਂ ਦਾ ਇੱਥੋਂ ਨੂੰ ਮੋਹ ਟੁੱਟਿਆ ਆ ਅਤੇ ਇੱਥੋਂ ਦੀ ਜਿਹੜੀ ਲੀਡਰਸ਼ਿਪ ਸੀ ਭਾਵੇਂ ਧਾਰਮਿਕ ਸੀ ਸਮਾਜਿਕ ਸੀ ਅਤੇ ਰਾਜਨੀਤਿਕ ਸੀ ਉਹਨੇ ਪੰਜਾਬ ਦੇ ਨਾਲ ਲਗਾਤਾਰ ਬੇਵਫਾਈ ਕੀਤੀ ਆ ਬਿਲਕੁਲ ਉਹ ਆਪਣੇ ਨਿੱਜੀ ਗਰਜ਼ਾਂ ਵਾਸਤੇ ਇੱਥੇ ਜਿਹੜੀਆਂ ਪਾਲਿਸੀਆਂ ਬਣੀਆਂ ਜਿਹੜੀ ਨੀਤੀ ਬਣੀ ਜਾਂ ਐਜੂਕੇਸ਼ਨ ਹੈ ਹੈਲਥ ਹੈ ਸਾਰੇ ਪੱਖੋਂ ਹੀ ਪੰਜਾਬ ਨੂੰ ਤਬਾਹ ਕੀਤਾ ਅਤੇ ਪੰਜਾਬ ਨੂੰ ਰਹਿਣ ਯੋਗ ਨਹੀਂ ਬਣਾ ਦਿੱਤਾ ਮੇਰਾ ਜਥੇਦਾਰ ਸਾਹਿਬ ਜੀ ਨੂੰ ਇਹ ਜਿਹੜਾ ਹੈਗੀ ਆ ਸੁਝਾਅ ਆ ਜਾਂ ਉਹਨਾਂ ਨੂੰ ਅਪੀਲ ਹੈ ਕਿ ਉਹ ਘੱਟੋ ਘੱਟ ਕਮੇਟੀ ਬਣਾਉਣ ਕਮਿਸ਼ਨ ਬਿਠਾਉਣ ਜਿਹੜਾ ਇਸ ਗੱਲ ਦੀ ਦੇ ਉੱਤੇ ਨਿਸ਼ਾਨਦੇਹੀ ਕਰੇ ਕਿ ਉਹ ਕਿਹੜੇ ਲੀਡਰ ਉਹ ਕਿਹੜੀ ਵਿਚਾਰਧਾਰਾ ਹੈ ਜਿਹਨੇ ਪੰਜਾਬ ਨੂੰ ਰਹਿਣ ਯੋਗ ਨਹੀਂ ਰਹਿਣ ਦਿੱਤਾ ਜਿਹੜੇ ਪੰਜਾਬ ਦੇ ਸੁਪਨਿਆਂ 'ਚੋਂ ਜਿਹੜਾ ਸੁਪਨਿਆਂ ਦੇ ਵਿੱਚੋਂ ਉਜਾੜ ਦਿੱਤਾ ਹੈਗਾ ਆ ਉਹ ਕਿਹੜੇ ਲੋਕ ਨੇ ਉਹ ਕਿਹੜੀਆਂ ਨੀਤੀਆਂ ਜ਼ਿੰਮੇਵਾਰ ਨੇ ਉਹ ਫਿਰ ਤੁਸੀਂ ਇੱਥੇ ਨੌਜਵਾਨਾਂ ਨੂੰ ਰਹਿਣ ਵਾਸਤੇ ਜਿਹੜਾ ਹੈ ਉਹ ਕਹਿ ਸਕਦੇ ਹੋ ਅਤੇ ਮੈਨੂੰ ਤਾਂ ਇਹ ਵੀ ਲੱਗਦਾ ਜਿਹੜੀ ਤੁਸੀਂ ਕਹਿੰਦੇ ਕਮਿਸ਼ਨ ਬਣੇ ਕਮੇਟੀ ਬਣੇ ਕੋਈ ਬੁੱਧੀਜੀਵੀ ਜਾਂ ਫਿਰ ਕੋਈ ਪੰਥ ਇਕੱਠ ਕਰ ਲਓ ਉਹ 'ਚੋਂ ਜਿਹੜੀ ਗੱਲ ਆਵੇ ਉਹਦੇ ਆਧਾਰ ਤੇ ਫਿਰ ਬਿਆਨ ਦਿੱਤਾ ਜਾਵੇ ਐਨ ਵੀ ਆਪਣੇ ਲੈਵਲ ਤੇ ਬਿਆਨ ਨਹੀਂ ਚੱਲੋ ਬਿਆਨ ਬਿਆਨ ਬਣ ਕੇ ਰਹਿ ਜਾਂਦੇ ਬਿਲਕੁਲ ਹਰ ਥਾਂ ਤੇ ਬਿਆਨ ਦੇਣਾ ਜਿਹਦਾ ਕੋਈ ਪੋਲੀਟੀਕਲ ਨਹੀਂ ਹੈਗਾ ਸ਼ਖਸੀਅਤ ਨਹੀਂ ਜਿਹੜਾ ਜਿੱਥੇ ਮਰਜ਼ੀ ਹਰੇਕ ਤੇ ਬਿਆਨ ਦੇਵੇ ਜਥੇਦਾਰ ਕੋਈ ਵੀ ਵਿਅਕਤੀ ਸਾਰੇ ਫੀਲਡਾਂ ਦੇ ਬਿਆਨ ਦੇਣ ਯੋਗ ਨਹੀਂ ਹੁੰਦਾ ਇਹਨਾਂ ਨੂੰ ਵੱਖ ਵੱਖ ਫੀਲਡਾਂ 'ਤੇ ਜਿਵੇਂ ਬਾਹਰ ਵਾਲਿਆਂ 'ਤੇ ਕੋਈ ਕਮੇਟੀ ਗਠਿਤ ਕਰਨੀ ਚਾਹੀਦੀ ਹੈ ਤਾਂ ਉਹਨਾਂ ਦੀ ਸਲਾਹ ਲੈਣੀ ਚਾਹੀਦੀ ਹੈ ਜਿਹੜੇ ਇਹਨਾਂ ਮਾਮਲਿਆਂ ਦੇ ਵਿੱਚ ਜਾਣਕਾਰੀ ਰੱਖਦੇ ਆ ਸੋ ਇਹ ਜਿਹੜਾ ਮਸਲਾ ਹੈਗਾ ਆ ਮਸਲਾ ਇਹ ਹੈ ਕਿ ਪੰਜਾਬ ਨੂੰ ਰਹਿਣ ਯੋਗ ਕਿਵੇਂ ਬਣਾਇਆ ਜਾਵੇ ਅੱਜ ਦੇ ਦੌਰ ਦੇ ਵਿੱਚ ਦਰਸ਼ਨ ਸਿੰਘ ਜੀ ਗੁਰੂ ਘਰਾਂ ਦੇ ਵਿੱਚ ਰੋਜ਼ ਅਰਦਾਸਾਂ ਹੋ ਰਹੀਆਂ ਪੰਜਾਬ ਦੇ ਅਜਾੜੇ ਦੀਆਂ ਜਿਨ੍ਹਾਂ ਦਾ ਵੀਜ਼ਾ ਲੱਗ ਜਾਂਦਾ ਹੈ ਸਾਰੇ ਪਿੰਡ ਵਿੱਚ ਉਹਨਾਂ ਦੇ ਪ੍ਰਤੀ ਇੱਕ ਖਾਸ ਸਤਿਕਾਰ ਹੁੰਦਾ ਹੈ ਇੱਜ਼ਤ ਕਰਦੇ ਆ ਲੋਕ ਕਹਿੰਦੇ ਇਹਨਾਂ ਦੇ ਮੁੰਡੇ ਦਾ ਵੀਜ਼ਾ ਲੱਗ ਗਿਆ ਇਹਨਾਂ ਦੀ ਕੁੜੀ ਦਾ ਵੀਜ਼ਾ ਲੱਗ ਗਿਆ ਵੀ ਚੰਗੇ ਉਹ ਸਾਰਾ ਕੁਝ ਸਮਾਜਿਕ ਸਟੇਟਸ ਦੇ ਨਾਲ ਜੁੜਿਆ ਹੋਇਆ ਆ ਹੁਣ ਉਹਦੇ ਉਲਟ ਇੱਥੇ ਹੈਗਾ ਆ ਕੋਈ ਪਤਾ ਨਹੀਂ ਕਿਹਦੇ ਤੋਂ ਫੜ ਕੇ ਤੇ ਜਿਹੜਾ ਤੁਹਾਡੀ ਬਿਊਰੋਕਰੇਸੀ ਕਿਸੇ 'ਤੇ ਕੋਈ ਝੂਠਾ ਪਰਚਾਦਾਰ ਕਰਦੇ ਮੇਰੇ 'ਤੇ ਕਰਦੇ ਤੁਹਾਡੇ 'ਤੇ ਕਰਦੇ 3-4 ਸਾਲ ਤਾਂ ਤੁਹਾਡੇ ਘੱਟੋ ਘੱਟ ਗਏ ਨਾ ਬਿਲਕੁਲ ਇਹ ਜਿਹੜਾ ਮੈਸੇਜ ਹੈ ਜੋ ਨੌਜਵਾਨਾਂ 'ਚ ਜਾਂਦਾ ਹੈਗਾ ਆ ਇਹ ਇਹਨਾਂ ਨੂੰ ਪੰਜਾਬ ਤੋਂ ਬਾਹਰ ਜਾਣ ਦੀ ਇੱਕ ਇਹ ਵੀ ਕਾਰਨ ਹੋ ਗਿਆ ਡਾਕਟਰ ਸਾਹਿਬ ਕਿ ਸਾਡਾ ਮੁੰਡਾ ਕਿਤੇ ਨਸ਼ਿਆਂ 'ਚ ਨਾ ਲੱਗ ਜੇ ਚਲੋ ਬਾਹਰ ਭੇਜ ਦਿਓ ਇੱਕ ਇਹ ਡਰਦੇ ਮਾਰੇ ਵੀ ਕਈ ਮਾਪੇ ਬਿਲਕੁਲ ਜੀ ਪਿੱਛੇ ਰਿਪੋਰਟਾਂ ਛਪੀਆਂ ਨੇ ਪੰਜਾਬ ਦੀ ਜਿਹੜੀ ਵੇਖੋ ਅਫਸਰਸ਼ਾਹੀ ਹੈ ਪੰਜਾਬ ਦੀ ਰਾਜਨੀਤਿਕ ਲੀਡਰਸ਼ਿਪ ਹੈ
ਇਹਨਾਂ ਦੇ ਜਿਹੜਾ ਨੈਟਵਰਕ ਦੇ ਨਾਲ ਪੰਜਾਬ ਜਿਹੜਾ ਸਾਰਾ ਏਸ਼ੀਆ ਦੇ ਵਿੱਚੋਂ ਚੁਣਿਆ ਗਿਆ ਨਸ਼ਿਆਂ ਵਾਸਤੇ। ਅਸੀਂ ਦੇਖਿਆ ਅੱਜ ਭਾਵੇਂ ਅਸੀਂ ਡੈਸਪੋਰਾ 'ਤੇ ਬੈਠੇ ਹਾਂ, ਕਨੇਡਾ ਦੇ ਵਿੱਚ ਵੀ ਜਿਹੜੇ ਨਸ਼ਿਆਂ ਦੇ ਕਾਰੋਬਾਰ ਆ ਉੱਥੇ ਸਾਡੇ ਬੰਦੇ ਕਿਸ ਤਰ੍ਹਾਂ ਇਨਵੋਲਵ ਨੇ ਉਹ ਸਾਰਾ ਇੱਕ ਵੱਖਰੇ ਇੱਕ ਅਤੇ ਹੁਣ ਤਾਂ ਨੈਟਫਲਿਕਸ 'ਤੇ ਇੱਕ ਸੀਰੀਜ਼ ਬਣ ਚੁੱਕੀ ਹੈ ਕੈਟ, ਜਿਹੜੀ ਇਹਦੇ 'ਚ 8 ਐਪੀਸੋਡ ਦੇ ਜਿਹੜੇ ਇਸ ਗੱਲ ਨੂੰ ਨੰਗਾ ਕਰਦੇ ਆ ਅਤੇ ਤਸਦੀਕ ਕਰਦੇ ਇਸ ਚੀਜ਼ ਦੀ। ਸੋ ਜਦੋਂ ਤੱਕ ਜਥੇਦਾਰ ਸਾਹਿਬ ਉੱਧਰ ਨਹੀਂ ਸੋਚਦੇ ਅਤੇ ਸਾਨੂੰ ਤਾਂ ਪਤਾ ਲੱਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਬਹੁਤ ਜ਼ਿੰਮੇਵਾਰ ਵੱਡੇ ਬੰਦੇ ਜਿਹੜੇ ਰਾਜਨੀਤਿਕ ਬਹੁਤ ਵੱਡੀਆਂ ਪਾਵਰਾਂ 'ਤੇ ਕੰਮ ਕਰਦੇ ਆ, ਉਹ ਵੀ ਬਾਹਰ ਆਪਣੇ ਪੀ ਆਰ ਅਪਲਾਈ ਕਰ ਰਹੇ ਨੇ। ਓਕੇ, ਅਤੇ ਉਸ ਵਕਤ ਤੁਸੀਂ ਨੌਜਵਾਨਾਂ ਨੂੰ ਕਹਿਣਾ ਕਿ ਤੁਸੀਂ ਇੱਥੇ ਰਹੋ ਨਾ ਜਾਓ, ਭਾਵੇਂ ਇਹ ਕਹਿ ਰਹੇ ਹੋਣ, ਭਾਵੇਂ ਅੰਮ੍ਰਿਤਪਾਲ ਕਹਿ ਰਹੇ ਹੋਣ, ਕੋਈ ਬਹੁਤ ਸਾਰੇ ਬੰਦਿਆਂ ਨੇ ਅੱਜ ਕੱਲ੍ਹ ਇਹ ਟ੍ਰੈਂਡ ਬਣ ਗਿਆ ਕਿ ਇਹ ਗੱਲ ਕਹਿਣੀ, ਕਹਿਣ ਦਾ ਮਤਲਬ ਨਹੀਂ ਹੈ। ਤੁਸੀਂ ਕੀ ਇਹਨੂੰ ਧਰਤੀ 'ਤੇ ਉਹਦਾ ਬਦਲ ਪੇਸ਼ ਕਰਦੇ ਹੋ ਉਸ ਧਰਤੀ ਦੇ ਉੱਤੇ? ਮੈਂ ਮੰਨਣਾ ਆ ਕਿ ਪੰਜਾਬ ਜਿਹੜਾ ਸਿੱਖੀ ਦਾ ਬੋਲਬਾਲਾ ਅਤੇ ਪੰਜਾਬ ਦੀ ਧਰਤੀ ਤੋਂ ਹੋਣਾ ਆ। ਬਿਲਕੁਲ, ਤੁਸੀਂ ਬਗਾਨੀ ਧਰਤੀ 'ਤੇ ਜਾ ਕੇ ਨਹੀਂ, ਇੱਥੇ ਸਾਡਾ ਰਹਿਣਾ ਬਹੁਤ ਜ਼ਰੂਰੀ ਹੈ। ਗੁਰੂਆਂ ਪੀਰਾਂ ਦੀ ਧਰਤੀ ਅਸੀਂ ਛੱਡ ਨਹੀਂ ਸਕਦੇ, ਅਤੇ ਸਾਰਾ ਕੁਝ ਪੈਸਾ ਉਹ ਵੀ ਸਾਡੇ ਵਾਸਤੇ ਸੇਫ ਤਾਂ ਹੀ ਹੋਏਗਾ ਬਾਹਰ ਜੇ ਸਾਡਾ ਇੱਥੇ ਜਿਹੜਾ ਆ ਮਜ਼ਬੂਤ ਹੋਏਗਾ। ਪਰ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਕਿ ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ, ਸਾਡੇ ਨੌਜਵਾਨਾਂ ਨੂੰ ਵਿਦੇਸ਼ ਨਹੀਂ ਜਾਣਾ ਪਏਗਾ, 7-8 ਮਹੀਨੇ ਹੋ ਗਏ ਸਰਕਾਰ ਨੂੰ, ਲੱਗਦਾ ਕਿ ਉਸ ਪਾਸੇ ਨੂੰ ਕੁਝ ਕਦਮ ਉਠਾਏ ਨੇ ਸਰਕਾਰ ਨੇ? ਨਹੀਂ ਜੀ, ਬਿਲਕੁਲ ਹੀ ਹਾਲੇ ਤੱਕ ਦੇਖੋ ਇਹਦਾ ਤਾਂ ਤੁਸੀਂ ਜੇ ਦੇਖੋ ਅੱਜ ਤੁਸੀਂ ਪਾਸਪੋਰਟ ਬਣਾਉਣਾ ਆ ਤੇ ਤੁਹਾਨੂੰ ਕਿੰਨੇ ਮਹੀਨੇ ਵੇਟ ਕਰਨੀ ਪੈਂਦੀ ਹੈ? 1 ਸਾਲ ਦਾ ਕਹਿੰਦੇ ਹੈਗਾ। ਤੇ ਉਹ ਇਸ ਗੱਲ ਦਾ ਤੁਹਾਡਾ ਸਬੂਤ ਹੈ ਕਿ ਜਿਹੜੀ ਭਗਵੰਤ ਮਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ, ਜਦੋਂ ਸਟੇਟਮੈਂਟ ਦਿੱਤੀ ਸੀ ਉਦੋਂ ਤੁਹਾਡਾ ਮਹੀਨੇ 'ਚ ਨੰਬਰ ਆ ਜਾਂਦਾ ਸੀ, ਤੇ ਹੁਣ ਜੇ 8 ਮਹੀਨੇ ਜਾਂ ਸਾਲ ਵੇਟ ਕਰਨਾ ਪੈਂਦਾ ਤੇ ਇਹਦਾ ਮਤਲਬ ਤੁਹਾਡੇ ਉੱਥੇ ਗਿਣਤੀ ਵੱਧ ਗਈ ਹੈ। ਬਿਲਕੁਲ, ਤੇ ਇਹ ਤੇ ਲੋਕਾਂ 'ਚ ਦਿਨੋ ਦਿਨ ਜਿਹੜੀ ਆ ਨਿਰਾਸ਼ਾ ਆ ਉਹ ਵਧੀ ਹੈ, ਨਿਰਾਸ਼ਾ ਦਾ ਆਲਮ ਹੈ ਜਿਹੜਾ ਇੱਥੋਂ ਦਾ ਬੇਰੁਖਾਪਣ ਹੈ ਸਾਰਾ ਉਹ ਵੱਧ ਰਿਹਾ, ਸਗੋਂ ਦਿਨੋ ਦਿਨ ਵੱਧ ਰਿਹਾ। ਜਿਹੜੀ ਲੋਕਾਂ ਨੂੰ ਉਮੀਦ ਸੀਗੀ ਕਿ ਸਰਕਾਰ ਬਦਲਣ ਤੋਂ ਬਾਅਦ ਕੋਈ ਚੇਂਜ ਆਏਗੀ, ਉਹ ਗਰਾਊਂਡ ਪੱਧਰ ਜ਼ਮੀਨੀ ਪੱਧਰ ਤੇ ਕੋਈ ਵੱਡੀ ਕੋਈ ਚੀਜ਼ ਤਾਂ, ਪਰ ਲੋਕਾਂ ਨੂੰ ਥੋੜੀ ਥੋੜੀ ਬੁਰਕੀਆਂ ਪਾ ਕੇ ਥੋੜਾ ਜਿਹਾ ਸੈੱਟ ਕਰ ਰੱਖਿਆ, ਚਾਹੇ ਬਿਜਲੀ ਦੇ ਬਿੱਲ ਘੱਟ ਆਉਂਦੇ ਹੋਣ ਜਾਂ ਬੱਸਾਂ ਦਾ ਕਿਰਾਇਆ ਵਗੈਰਾ ਹੋਵੇ, ਹੋਰ ਨਿੱਕੇ ਮੋਟੇ ਜੇ ਕੰਮ ਹੋਣ ਲੱਗ ਗਏ, ਮਹੱਲਾ ਕਲੀਨਿਕਾਂ ਦਾ ਲੋਕ ਰੌਲਾ ਪੈ ਜਾਂਦਾ, ਥੋੜੀ ਜਿਹੀ ਬੁਰਕੀ ਕਾਰਨ ਫਿਰ ਲੋਕ ਚੁੱਪ ਨੇ? ਨਹੀਂ, ਕੋਈ ਬਾਤ ਆ ਨਹੀਂ। ਦੇਖੋ ਜਾਂ ਤਾਂ ਲੋਕਾਂ ਨੇ ਵੀਜ਼ੇ ਵਾਸਤੇ ਅਪਲਾਈ ਕਰਨਾ ਛੱਡ ਦਿੱਤਾ ਆ, ਫਿਰ ਜਦੋਂ ਤੁਹਾਡਾ ਨੌਜਵਾਨ ਕੀਤੇ ਜਿਹੜਾ ਉਹ ਤੁਹਾਡਾ ਰਹਿਣ ਲਈ ਤਿਆਰ ਹੈ ਉੱਥੇ ਵਾਸਤੇ ਆਈਡੀਅਲ ਹੈਗਾ ਕੋਈ ਤੁਸੀਂ ਜੋਬ ਇਸ ਤਰ੍ਹਾਂ ਦੀਆਂ ਕਰ? ਨੌਜਵਾਨਾਂ ਤੋਂ ਤਾਂ ਵੱਧ ਕੇ ਹੁਣ ਨੌਜਵਾਨਾਂ ਦੇ ਮਾਪੇ ਵੀ ਨਾਲ ਜਾਣ ਲੱਗ ਗਏ। ਉਹ ਜਾਣਗੇ ਜੀ, ਕਾਰਨ ਇਹ ਹੈ ਕਿ ਹੁਣ ਛੋਟੀਆਂ ਫੈਮਲੀਆਂ ਨੇ, ਇਕੱਲੇ ਇਕੱਲੇ ਬੱਚੇ ਆ, ਤੇ ਉਹਦੇ ਵਿੱਚ ਜਦੋਂ ਬੱਚਾ ਬਾਹਰ ਜਾ ਕੇ ਪਰਮਾਨੈਂਟ ਸੈੱਟ ਹੁੰਦਾ ਹੈ ਤਾਂ ਮਾਂ ਪਿਓ ਕਿੰਨਾ ਚਿਰ ਆਪਣੇ ਜਿਹੜੇ ਇੱਥੇ ਉਹ ਅੜਨਗੇ? ਤੇ ਹੁਣ ਤੇ ਕਈ ਕਿਸਮ ਦੇ ਸਾਡੇ ਹੋਰ ਨਵੇਂ ਚੈਲੰਜ ਨੇ ਜਿਹੜੇ ਅੱਗੇ ਆ ਗਏ। ਡਾਕਟਰ ਸਾਹਿਬ, ਜਿਹੜੇ ਰਹਿਣਾ ਨਹੀਂ ਚਾਹੁੰਦੇ, ਕਈਆਂ ਦੀ ਸਿੱਖੀ ਹੈ ਕਿ ਯਾਰ ਉਰੇ ਠੀਕ ਹੈ, ਸਾਡਾ ਆਪਣਾ ਪੰਜਾਬ ਹੈ, ਆਪਣਾ ਘਰ, ਆਪਣੀ ਮਿੱਟੀ ਦੀ ਖੁਸ਼ਬੂ ਹੈ, ਅਸੀਂ ਵਿਦੇਸ਼ ਜਾਣਾ ਨਹੀਂ। ਉਹਨਾਂ ਲਈ ਜਿਹੜੀਆਂ ਚੁਣੌਤੀਆਂ ਨੇ, ਉਹ ਚੁਣੌਤੀਆਂ ਦਾ ਫਿਰ ਹੱਲ ਕੀ ਹੋਵੇ? ਹੱਲ ਤਾਂ ਇੱਦਾਂ ਹੈ ਜੀ, ਇੱਥੇ ਸਭ ਤੋਂ ਪਹਿਲੀ ਗੱਲ ਤਾਂ ਕਿ ਤੁਹਾਨੂੰ ਜਿਹੜੇ ਮੌਕੇ, ਰੁਜ਼ਗਾਰ ਦੇ ਮੌਕੇ, ਆਪਣੇ ਨੌਜਵਾਨਾਂ ਨੂੰ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਮਾਨ ਸਨਮਾਨ ਹੀ ਦੇਣਾ ਪਏਗਾ, ਉਹਨਾਂ ਨੂੰ ਇੱਜ਼ਤ ਦੀ ਰੋਟੀ ਦੇਣੇ। ਹੁਣ ਜੇ ਤੁਸੀਂ ਪੰਜਾਬ ਦਾ ਜਿਹੜਾ ਜੀਵਨ ਸ਼ੈਲੀ ਹੈ ਇਹਨੂੰ ਬਿਹਾਰ ਦੀ ਜੀਵਨ ਸ਼ੈਲੀ ਜਾਂ ਉੱਤਰ ਪ੍ਰਦੇਸ਼ ਦੀ ਜੀਵਨ ਸ਼ੈਲੀ ਨਾਲ ਨਹੀਂ ਮਿਲਾ ਸਕਦੇ ਕਿ ਇੱਕ ਭਈਆ ਜਿਹੜਾ ਆ ਜੋ ਹੈ ਉਹ 10,000 'ਚ ਗੁਜ਼ਾਰਾ ਕਰ ਸਕਦਾ ਹੈ। ਹੁਣ ਜੇ ਤੁਸੀਂ ਕਹੋ ਪੰਜਾਬ ਦਾ ਨੌਜਵਾਨ ਜਿਹੜਾ MA BA ਕਰਿਆ ਜਾਂ BTECH ਕਰੀ ਕੀਤੀ ਹੋਈ ਹੈ ਉਹ 10,000 'ਤੇ ਜੋਬ ਕਰਕੇ ਆਪਣਾ ਗੁਜ਼ਾਰਾ ਕਰ ਦੇਗਾ, ਉਹਦਾ ਜੀਵਨ ਸ਼ੈਲੀ ਸੰਭਵ ਨਹੀਂ ਹੈਗਾ। ਇਸ ਕਰਕੇ ਉਹਨੂੰ ਬਾਹਰ ਜਾਣਾ ਪਏਗਾ, ਜਿੰਨੀ ਕਿਸੇ ਦੀ ਸਮਰੱਥਾ ਹੈ, ਕਿਸੇ ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਦੁਬਈ ਜਾ ਰਿਹਾ, ਜਿੱਥੇ ਜਿੰਨੀ ਸਮਰੱਥਾ ਹੈ, ਘੱਟੋ ਘੱਟ ਭਾਰਤ ਅਤੇ ਪੰਜਾਬ ਛੱਡਣ ਲਈ ਸਾਰੇ ਜਿਹੜੇ ਆ। ਜਿਹੜੀ ਸਭ ਤੋਂ ਵੱਡੀ ਖੋਖਰ ਸਾਹਿਬ ਜੀ ਸਾਡੀ ਚਿੰਤਾ ਇਹ ਹੈ ਕਿ ਜਿਹੜੀ ਸਾਡੀ ਆਬਾਦੀ ਹੈਗੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ 2% ਹੈ, ਪਰੰਤੂ ਜਿਹੜਾ ਸਾਡਾ ਜਾਣ ਦੀ ਰੇਸ਼ੋ ਹੈ ਉਹ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਹੈ। ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਆਈਲੈਟ ਸੈਂਟਰ ਨੇ, 50% ਹੋਣੀ, ਹਾਂ ਬਹੁਤ 50% ਤੋਂ ਵੱਧ ਹੈ। ਸੋ ਉਸ ਕਰਕੇ ਸਾਡਾ ਜਿਹੜਾ ਚਿੰਤਾ ਦਾ ਵਿਸ਼ਾ ਆ, ਜੇ ਅਸੀਂ ਛੋਟੀ ਗਿਣਤੀ ਦੇ ਵਿੱਚ ਐਡੇ ਵੱਡੇ ਭਾਰੇ 'ਚ ਸਾਡਾ ਪ੍ਰਵਾਸ ਹੋ ਰਿਹਾ, ਉਜਾੜਾ ਹੋ ਰਿਹਾ ਪੰਜਾਬ ਦਾ, ਅਤੇ ਉਹਨੂੰ ਰੋਕਣ ਵਾਸਤੇ ਕੋਈ ਵੀ ਗੰਭੀਰ ਜਿਹੜੇ ਹੈਗੇ ਆ ਇੱਥੇ ਜਿਹੜੇ ਅਸੀਂ ਕਈ ਸਰਕਲ ਹੈ ਉਹਨਾਂ ਦੇ ਵਿੱਚ ਚਿੰਤਾ ਜੇ ਚਿੰਤਨ ਨਹੀਂ ਕੀਤਾ ਜਾ ਰਿਹਾ, ਇਹ ਉਸ ਤੋਂ ਵੀ ਮਾੜੀ ਗੱਲ ਹੈਗੀ ਆ। ਅਤੇ ਜਥੇਦਾਰ ਸਾਹਿਬ ਨੇ ਤਾਂ ਬਿਆਨ ਦਿੱਤਾ ਆ, ਸਿਰਫ ਇਹਦੇ ਵਿੱਚ ਤਾਂ ਇੱਕ ਬਹੁਤ ਹੀ ਵੱਡਾ ਰੋਗ ਹੈ ਇਹਦੇ ਵਿੱਚ। ਚਲੋ ਮੈਂ ਕਹਿੰਦਾ ਨਾਂ ਨਾਲੋਂ ਘੱਟੋ ਘੱਟ ਆਇਆ ਅਤੇ ਅਸੀਂ ਵੀ ਉਹਦੇ ਬਹਾਨੇ ਨਾਲ ਚਰਚਾ ਕਰ ਰਹੇ ਹਾਂ, ਇੱਥੋਂ ਤੱਕ ਠੀਕ ਹੈ, ਪਰ ਇਹਦੇ ਵਿੱਚ ਜਿਹੜੀਆਂ ਸਾਡੀਆਂ ਬੁੱਧੀਜੀਵੀ ਸਰਕਲ ਨੇ ਜਾਂ ਰਾਜਨੀਤਿਕ ਲੋਕ ਨੇ ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਔਰ ਇਹ ਸਾਡੇ ਇਲੈਕਸ਼ਨ ਦੇ ਵਿੱਚ ਚੋਣ ਏਜੰਡੇ 'ਚ ਸ਼ਾਮਲ ਹੋਣਾ ਚਾਹੀਦਾ ਹੈਗਾ ਆ, ਕਿਉਂਕਿ ਇਹ ਜਿਹੜਾ ਕਿਸੇ ਵੀ ਥਾਂ ਦੇ ਉੱਤੇ ਐਡਾ ਵੱਡਾ ਜਿਹੜਾ ਪ੍ਰਵਾਸ ਹੈ ਇੱਡੀ ਵੱਡੀ ਗਿਣਤੀ 'ਚ, ਉਹਦੇ ਵਾਸਤੇ ਉਹਨੂੰ ਚਿੰਤਾ ਕਰਨੀ ਚਾਹੀਦੀ ਹੈ। ਜੇਕਰ ਨੌਜਵਾਨ ਇੱਥੇ ਨਾ ਰਹੇ ਤਾਂ ਤੁਸੀਂ ਕਿੰਨਾ ਲੋਕਾਂ ਦੇ ਲੀਡਰਸ਼ਿਪ ਕਰੋਗੇ? ਵੱਡੀ ਗੱਲ ਤਾਂ ਇਹ ਹੈ ਨਾ
फिर भगवंत मान हो सुखबीर बादल हो होर कोई भी लीडर हो कि लोगों की इतने तो फिर सियासी माहौल सभ्याचारक माहौल सारा बदल जाएगा क्योंकि पंजाब च रहने वाले होर लोग जो डेमोक्रेसी चेंज आती है ना साढ़े होर एक वक्खरा पक्ष है कि पंजाब दे विच कई बार सरकार एजेंसियां चाहुंदियां है कि इन्हां दी जिहड़ी है वो जिहड़ी आइडेंटिटी सिख आइडेंटिटी है इन्हू कमजोर किया जाए खत्म कर खत्म तो चलो नहीं करते मजबूरियां ने पर कमजोर किया पैरल फिर पंजाबी आइडेंटिटी उड़ानी पैंदी है कम्युनिस्टा का भी यह हाल है तो जो तुम पंजाबी आइडेंटिटी करते हो हाईलाइट करते हो एक मसला होर खड़ा हो जाता है तुहाडी जिहड़ी सांझ है वह बाकी भारत के बजाय वह पाकिस्तान नाल क्योंकि कई करोड़ों की आबादी जिहड़े पंजाबी बोलते हैं पाकिस्तान च ने सो जो तुहाडी उहदे नाल नेड़ता वधदी है फिर इत्थों दीआं एजेंसियां द्वारा एजेंडे जिहड़े आ उह सिख आइडेंटिटी वाले खड़े कर दीआं उहदे विच्चों ही जिहड़ा भावें अमृतपाल का फनोमना है जां होर फनोमने वार वार उठते हैं वह इहदे च उठते हैं क्योंकि हुण स्टेट नूं वी नहीं पता लगता कि वह किहड़े पासे चले देखो किसी भी खिते दे विच तुहानूं इक आइडेंटिटी तां लोकां दे विच प्रचलित करनी पएगी बिल्कुल जे करते हो जे रोकते हो तो दूसरा पंजाबी वाला लेके आना पैंदा उहदी काट कौन करेगा पंजाबी जिहड़ी शनाख्त है उह फिर मसला मसला जिहड़ा है वखरा मसला खड़ा हो जांदा है सो इह मसला बड़ा गंभीर हैगा आ साडा ते इस दे विच इहदे विच असीं बड़ा पहला इह पंजाब ने हंडाया अपने पिंड दे उत्ते असी दुबारा अफोर्ड नहीं कर सकते क्योंकि साढ़ा इतने भाईचारा आ असी एक पंजाब का जरा एक वक्री किस्म का इतने का सभ्याचार सू सारू जो साढ़े वास्ते ये जरा इलाकावाद ज इस तरह दल्ला जो मुद्दे आ अठाउन का ज़्यादा नुकसान हो सकता साडा क्योंकि असी लोग सारे हिंदुस्तान के जेडे दुनिया भर से ज़्यादा बहर असी गए हैं तो जे असी जा एक मुद्दा उठावे कि बहर के लोगों की जी इतने अधिकार बंद कर देते जाए कल कनेडा तो अमरीका भी आवाज उठेगी बिल्कुल बाहर के लोगों अधिकार नहीं देने चाहिए वोट दे जां जो भी कुछ कई बार नस्ली हमले होंगे सिखा ते कई बार अटैक हो चुके बिलकुल कनेडा भी होंगे होर हजी हर थां ते मिनोरिटी है साडी एड्डी वड्डी तां गिनती नहीं असीं सो इस वास्ते सानूं जिहड़े साडे लीडर ने उन्हां जो बयान देंदे उन्हां नूं बड़ा सोच गंभीरता नाल चीज़ नूं लैणा चाहिए ठीक है शुक्रिया सो इह सन सिख चिंतक खुशहाल सिंह जिन्हां ने पंजाब च हो रहे प्रवास बारे गंभीर चर्चा की खास करके अकाल तख्त साहब के जथेदार ज्ञानी हरप्रीत सिंह वालों दिए बयान बारे भी कहा कि इस तरह बयान नहीं देने चाहिए बकायदा कमेटी बना के एनालिसिस करके उस तो बाद ही बयान देने चाहिए ने तो वह बयान फिर बयान से अमल भी हो भी जरूरी है सो साडी नज़र सारे कास्ते लगातार बनी रहेगी कैमरामैन मनदीप के नाल दर्शन सिंह खोखर चंडीगढ़।